ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਗਿਣਤੀ ਦੇ ਪਾਠ ਕਰਨੇ ਗੁਰਮਤਿ ਅਨੁਸਾਰ ਠੀਕ ਹਨ ਕਿ ਨਹੀਂ। ਕਈ ਗੁਰਸਿੱਖ ਗਿਣ ਕੇ ਪਾਠ ਕਰਦੇ ਹਨ ਕਿ ਉਹਨਾਂ ਨੇ ਇੰਨੇ ਸ੍ਰੀ ਜਪਜੀ ਸਾਹਿਬ ਦੇ ਜਾਂ ਸ੍ਰੀ ਸੁਖਮਨੀ ਸਾਹਿਬ ਦੇ ਜਾਂ ਆਨੰਦ ਸਾਹਿਬ ਦੇ ਪਾਠ ਇੱਕ ਦਿਨ ਵਿੱਚ ਕਰਨੇ ਹਨ। ਕਈ ਮੰਗਲਾਚਰਨ, ਜਿਸ ਨੂੰ ਸਿੱਖ ਹਲਕਿਆਂ ਵਿੱਚ ਮੂਲ ਮੰਤਰ ਵੀ ਕਿਹਾ ਜਾਂਦਾ ਹੈ, ਦੇ ਇੰਨੇ 100 ਪਾਠ ਰੋਜ਼ ਮਿੱਥ ਕੇ ਕਰਦੇ ਹਨ। ਕਈ ਗੁਰਸਿੱਖ 2 ਜਾਂ 3 ਜਾਂ 4 ਜਾਂ ਹੋਰ ਵਾਧੂ ਘੰਟੇ ਨਾਮ ਗੁਰਮੰਤਰ ਦਾ ਜਾਪ ਮਿੱਥ ਕੇ ਕਰਦੇ ਹਨ। ਕੀ ਇੱਦਾਂ ਕਰਨਾ ਠੀਕ ਹੈ ਕਿ ਨਹੀਂ, ਇਸ ਬਾਰੇ ਕੁਝ ਸਮਾਂ ਪਹਿਲਾਂ ਤੱਕ ਤਾਂ ਕੋਈ ਇਤਰਾਜ਼ ਨਹੀਂ ਸੀ, ਪਰ ਕੁਝ ਸਮੇਂ ਤੋਂ ਨਵੇਂ ਉੱਠੇ ਪ੍ਰਚਾਰਕ ਪ੍ਰਚਾਰਨ ਲੱਗ ਪਏ ਹਨ ਕਿ ਗਿਣਤੀ ਦੇ ਪਾਠ ਨਹੀਂ ਕਰਨੇ ਚਾਹੀਦੇ, ਕਿਉਂਕਿ ਅਕਾਲ ਪੁਰਖ ਗਿਣਤੀਆਂ ਮਿਣਤੀਆਂ ਤੋਂ ਉੱਪਰ ਹੈ, ਜਾਂ ਉਸ ਨਾਲ ਤਾਂ ਕੇਵਲ ਪਿਆਰ ਹੀ ਕਰਨਾ ਚਾਹੀਦਾ ਹੈ ਆਦਿ। ਸਾਡਾ ਇਹ ਵਿਚਾਰ ਹੈ ਕਿ ਆਇਓ ਸੁਣਨ ਪੜ੍ਹਨ ਕੋ ਬਾਣੀ, ਨਾਮ ਵਿਸਾਰ ਲੱਗੇ ਅਨ ਲਾਲਚ, ਬਿਰਥਾ ਜਨਮ ਪ੍ਰਾਣੀ ਦੇ ਮਹਾਂਵਾਕ ਅਨੁਸਾਰ ਸਿੱਖ ਦਾ ਦੁਨੀਆ ਵਿੱਚ ਆਉਣ ਦਾ ਮੁੱਖ ਮਕਸਦ ਵੱਧ ਤੋਂ ਵੱਧ ਧਿਆਨ ਲਾ ਕੇ ਗੁਰਬਾਣੀ ਦਾ ਪਾਠ ਕੀਰਤਨ ਕਰਨਾ ਅਤੇ ਨਾਮ ਜਪਣਾ ਹੈ। ਇਸੇ ਨੂੰ ਹੀ ਪ੍ਰੇਮਾ ਭਗਤੀ ਕਹਿੰਦੇ ਹਨ ਅਤੇ ਇਸੇ ਨੂੰ ਹੀ ਬੰਦਗੀ ਜਾਂ ਭਗਤੀ ਕਰਨੀ ਕਹਿੰਦੇ ਹਨ। ਇਸ ਵਿਸ਼ੇ 'ਤੇ ਅਸੀਂ ਅਲੱਗ ਵੀਡੀਓ ਤਿਆਰ ਕਰਾਂਗੇ, ਪਰ ਹੁਣ ਇੰਨਾ ਕਹਿਣਾ ਹੀ ਦਰਕਾਰ ਹੈ ਕਿ ਸਾਡਾ ਮੁੱਖ ਮਕਸਦ ਦੁਨੀਆ ਵਿੱਚ ਨਾਮ ਬਾਣੀ ਰਾਹੀਂ ਅਕਾਲ ਪੁਰਖ ਦਾ ਅਤੇ ਉਸ ਦੇ ਗੁਣਾਂ ਦਾ ਚਿੰਤਨ ਕਰਨਾ ਹੈ, ਤਾਂ ਕਿ ਅਕਾਲ ਪੁਰਖ ਦੀ ਪ੍ਰਾਪਤੀ ਹੋ ਸਕੇ। ਇਸ ਮਕਸਦ ਨੂੰ ਪੂਰਾ ਕਰਨ ਲਈ ਜੋ ਵੀ ਤਰੀਕਾ ਜਾਂ ਜੁਗਤੀਆਂ ਵਰਤਣੀਆਂ ਪੈਣ, ਸੋ ਮੁਬਾਰਕ ਹਨ, ਗੁਰੂ ਘਰ ਵਿੱਚ ਪ੍ਰਵਾਨ ਹਨ। ਪਹਿਲੀ ਗੱਲ ਤਾਂ ਇਹ ਹੈ ਕਿ ਗੁਰਸਿੱਖ ਨੂੰ ਸੰਸਾਰ ਵਿੱਚ ਮਹਿਮਾਨ ਵਾਂਗ ਵਿਚਰਨਾ ਚਾਹੀਦਾ ਹੈ। ਭਾਵ ਗੁਰਸਿੱਖ ਦੁਨੀਆ ਵਿੱਚ ਮੁਸਾਫਰ ਬਣ ਕੇ ਰਹੇ, ਜਿਸ ਦਾ ਮਤਲਬ ਇਹ ਹੈ ਕਿ ਆਪਣੀਆਂ ਖਾਹਿਸ਼ਾਂ ਨੂੰ ਕੰਟਰੋਲ ਕਰੇ ਅਤੇ ਬਿਨਾਂ ਲਾਲਚ ਆਪਣੀ ਜ਼ਿੰਦਗੀ ਨੂੰ ਸਾਦੇ ਤਰੀਕੇ ਨਾਲ ਬਤੀਤ ਕਰੇ। ਗ੍ਰਸਤ ਧਰਮ ਨਿਭਾਉਂਦੇ ਹੋਏ ਲੋੜ ਅਨੁਸਾਰ ਕਿਰਤ ਕਮਾਈ ਕਰੇ ਅਤੇ ਜੋ ਵਾਧੂ ਸਮਾਂ ਬਚਦਾ ਹੈ ਉਹ ਉਸ ਵਿੱਚ ਵੱਧ ਤੋਂ ਵੱਧ ਨਾਮ ਬਾਣੀ ਵਿੱਚ ਸਫਲ ਕਰੇ। ਉੱਦਾਂ ਤਾਂ ਕਿਰਤ ਕਮਾਈ ਕਰਦਾ ਹੋਇਆ ਵੀ ਨਾਮ ਰਾਹੀਂ ਚਿੱਤ ਯਾਰ ਅਕਾਲ ਪੁਰਖ ਦੀ ਯਾਦ ਵਿੱਚ ਲਾਈ ਰੱਖੇ, ਪਰ ਜੋ ਸਮਾਂ ਕਿਰਤ ਕਮਾਈ ਤੋਂ ਬਾਹਰਲਾ ਹੈ, ਜਿਵੇਂ ਕਿ ਛੁੱਟੀ ਵਾਲਾ ਦਿਨ, ਅੰਮ੍ਰਿਤ ਵੇਲੇ ਦਾ ਸਮਾਂ ਅਤੇ ਸ਼ਾਮ ਦਾ ਸਮਾਂ, ਉਹ ਸਾਵਧਾਨ ਇਕਾਗਰ ਚਿੱਤ ਹੋ ਕੇ ਨਾਮ ਬਾਣੀ ਰਾਹੀਂ ਬਿਰਤੀ ਇਕਾਗਰ ਕਰੇ। ਹੁਣ ਦੇਖਣ ਵਿੱਚ ਆਇਆ ਹੈ ਕਿ ਜੇਕਰ ਗੁਰਸਿੱਖ ਪਾਠਾਂ ਦਾ ਕੁਝ ਲਕਸ਼ ਜਾਂ ਨਿਸ਼ਾਨਾ ਰੱਖ ਕੇ ਕਰੇ ਤਾਂ ਵੱਧ ਤੋਂ ਵੱਧ ਪਾਠ ਹੋ ਜਾਂਦੇ ਹਨ, ਅਤੇ ਜੇਕਰ ਉਹ ਕੋਈ ਵੀ ਲਕਸ਼ ਨਾ ਰੱਖੇ ਤਾਂ ਕਈ ਵਾਰ ਇੱਕ ਦਿਨ ਵਿੱਚ ਮੁੱਢਲੇ ਨਿਤਨੇਮ ਤੋਂ ਇਲਾਵਾ ਕੇਵਲ ਇੱਕ ਹੀ ਸ੍ਰੀ ਸੁਖਮਨੀ ਸਾਹਿਬ ਦਾ ਪਾਠ ਮਸਾਂ ਹੁੰਦਾ ਹੈ। ਜੇਕਰ ਸਮੇਂ 'ਤੇ ਪਹਿਰਾ ਰੱਖੇ ਅਤੇ ਨਿਸ਼ਾਨਾ ਜਾਂ ਲਕਸ਼ ਰੱਖ ਕੇ ਪਾਠ ਕਰੇ ਤਾਂ ਕਿਰਤ ਕਮਾਈ ਕਰਦਾ ਹੋਇਆ ਵੀ ਗੁਰਸਿੱਖ 5 ਗ੍ਰੰਥੀ ਸਹਿਤ 5 ਜਾਂ 10 ਸ੍ਰੀ ਸੁਖਮਨੀ ਸਾਹਿਬ ਦੇ ਪਾਠ ਜਾਂ 25 ਤੋਂ ਲੈ ਕੇ 50 ਤੱਕ ਸ੍ਰੀ ਜਪਜੀ ਸਾਹਿਬ ਦੇ ਪਾਠ ਆਰਾਮ ਨਾਲ ਕਰ ਸਕਦਾ ਹੈ। ਪਤਾ ਵੀ ਨਹੀਂ ਲੱਗਦਾ ਕਿ ਪਾਠ ਕਿਵੇਂ ਹੋ ਜਾਂਦੇ ਹਨ। ਆਨੰਦ ਵੀ ਇੱਕ ਆਉਂਦਾ ਹੈ ਅਤੇ ਵਿਕਾਰਾਂ ਤੋਂ ਵੀ ਬਚਾਓ ਰਹਿੰਦਾ ਹੈ। ਗੱਲ ਹੈ ਕਿ ਨਿਸ਼ਾਨਾ ਰੱਖ ਕੇ ਪਾਠ ਕਰਨ ਦੀ। ਇਸੇ ਤਰ੍ਹਾਂ ਹੀ ਨਾਮ ਅਭਿਆਸ ਵੀ ਤਾਂ ਹੀ ਜ਼ਿਆਦਾ ਹੋ ਸਕਦਾ ਹੈ ਜੇਕਰ ਦਿਨ ਵਿੱਚ ਕੋਈ ਨਿਸ਼ਾਨਾ ਰੱਖੇ ਕਿ 2 ਜਾਂ 3 ਜਾਂ ਇਸ ਤੋਂ ਜ਼ਿਆਦਾ ਘੰਟੇ ਨਾਮ ਜਪਣਾ ਹੈ ਧਿਆਨ ਲਾ ਕੇ। ਕਈ ਵੀਰ ਕਹਿੰਦੇ ਹਨ ਕਿ ਪਿਆਰ ਵਿੱਚ ਗਿਣਤੀ ਮਿਣਤੀ ਨਹੀਂ ਹੁੰਦੀ। ਉਹਨਾਂ ਦੀ ਗੱਲ ਸਹੀ ਹੈ, ਪਰ ਇਹ ਪਿਆਰ ਵਾਲੀ ਅਵਸਥਾ ਕਿਤੇ ਇੱਕ ਦਿਨ ਵਿੱਚ ਹੀ ਤਾਂ ਨਹੀਂ ਬਣ ਜਾਂਦੀ। ਇਹ ਪਿਆਰ ਵਾਲੀ ਅਵਸਥਾ 'ਤੇ ਪਹੁੰਚਣ ਲਈ ਕੁਝ ਉਪਰਾਲੇ ਕਰਨੇ ਪੈਂਦੇ ਹਨ, ਅਤੇ ਇਸੇ ਅਧੀਨ ਹੀ ਪਹਿਲਾਂ ਗਿਣਤੀ ਕਰਕੇ ਹੀ ਪਾਠ ਕੀਤਾ ਜਾਂਦਾ ਹੈ। ਬਿਨਾਂ ਨਿਸ਼ਾਨਾ ਰੱਖੇ ਤਾਂ ਕੋਈ ਵਿਰਲਾ ਹੀ ਪਿਆਰ ਦਾ ਬੰਨ੍ਹਿਆ ਹੋਇਆ ਸਾਰਾ ਦਿਨ ਪਾਠ ਕਰ ਸਕਦਾ ਹੈ। ਸੰਤ ਅਤਰ ਸਿੰਘ ਮਸਤੂਆਣੇ ਵਾਲੇ ਅਤੇ ਹੋਰ ਗੁਰਸਿੱਖ ਪਿਆਰੇ ਅਨੇਕ ਹੀ ਹੋਏ ਹਨ ਜੋ ਪਹਿਲਾਂ ਪਹਿਲ ਗਿਣ ਕੇ ਅਤੇ ਨਿਸ਼ਾਨਾ ਬੰਨ੍ਹ ਕੇ ਪਾਠ ਕਰਿਆ ਕਰਦੇ ਸਨ। ਮਸਤੂਆਣੇ ਵਾਲੇ ਸੰਤਾਂ ਨੇ ਤਾਂ ਹਜ਼ੂਰ ਸਾਹਿਬ ਵਿਖੇ 1.25 ਲੱਖ ਸ੍ਰੀ ਜਪਜੀ ਸਾਹਿਬ ਦਾ ਪਾਠ ਕੀਤਾ ਸੀ, ਅਤੇ ਉਹ ਦਿਨ ਵਿੱਚ ਹਰ ਰੋਜ਼ 175 ਪਾਠ ਸ੍ਰੀ ਜਪਜੀ ਸਾਹਿਬ ਦੇ ਕਰਦੇ ਹੁੰਦੇ ਸਨ। ਭਾਈ ਸਾਹਿਬ ਭਾਈ ਰਣਧੀਰ ਸਿੰਘ ਜੀ ਦੇ ਜੀਵਨ ਵਿੱਚ ਵੀ ਸੇਧ ਮਿਲਦੀ ਹੈ ਕਿ ਜੋਤ ਵਿਗਾਸੀ ਅਵਸਥਾ ਤੋਂ ਪਹਿਲਾਂ ਉਹ ਨਿਤਨੇਮ ਤੋਂ ਪਹਿਲਾਂ 5 ਪਾਠ ਸ੍ਰੀ ਜਪਜੀ ਸਾਹਿਬ ਦੇ ਕਰਦੇ ਹੁੰਦੇ ਸਨ, ਅਤੇ ਸਾਰਾ ਦਿਨ ਹੀ ਲਗਾਤਾਰ ਸ੍ਰੀ ਸੁਖਮਨੀ ਸਾਹਿਬ ਦੇ ਖੰਡ ਪਾਠ ਜਾਰੀ ਰੱਖਦੇ ਸਨ। ਉਹਨਾਂ ਨੇ ਜੇਲ੍ਹ ਚਿੱਠੀਆਂ ਵਿੱਚ ਲਿਖਿਆ ਹੈ ਕਿ ਜਦੋਂ ਨਾਮ ਜਪਦੇ ਹੋਏ ਉਹਨਾਂ ਦੇ ਮਨ ਨੇ ਬੇਜ਼ਾਰ ਜਾਣਾ, ਉਹ ਇਹ ਧਾਰ ਕੇ ਨਾਮ ਜਪਣਾ ਸ਼ੁਰੂ ਕਰ ਦਿੰਦੇ ਸਨ ਕਿ ਇੰਨੀਆਂ ਪੱਕੀਆਂ ਮਾਲਾਂ ਨਾਮ ਦੀਆਂ ਫੇਰਨੀਆਂ ਹੀ ਹਨ। ਇੱਦਾਂ ਕਰਦੇ ਕਰਦੇ ਉਹਨਾਂ ਦਾ ਮਨ ਦੁਬਾਰਾ ਖੜਾ ਹੋ ਜਾਂਦਾ ਸੀ, ਅਤੇ ਇਸੇ ਤਰ੍ਹਾਂ ਕਰਦੇ ਹੋਏ ਉਹਨਾਂ ਨੇ ਅਕਾਲ ਪੁਰਖ ਦੀ ਪ੍ਰਾਪਤੀ ਕਰ ਲਈ ਸੀ। ਗੁਰੂ ਜੀ ਦਾ ਹੁਕਮ ਹੈ, 8 ਪਹਿਰ ਜਿਹਵੇ ਆਰਾਧ, ਪਾਰ ਬ੍ਰਹਮ ਠਾਕੁਰ ਅਗਾਧ। 8 ਪਹਿਰ ਹੀ ਅਸੀਂ ਬੰਦਗੀ ਕਰਨੀ ਹੈ, ਅਤੇ ਜੇਕਰ ਪਾਠ ਸਿਮਰਨ ਦਾ ਕੁਝ ਟਾਰਗੇਟ ਜਾਂ ਨਿਸ਼ਾਨਾ ਰੱਖ ਕੇ ਇਹ 8 ਪਹਿਰ ਵਾਲੇ ਨਿਸ਼ਾਨੇ ਵੱਲ ਵਧਿਆ ਜਾਵੇ ਤਾਂ ਆਸ ਕੀਤੀ ਜਾ ਸਕਦੀ ਹੈ ਕਿ ਗੁਰੂ ਸਾਹਿਬ ਜੀ ਦੀ ਕਿਰਪਾ ਨਾਲ ਇਹ ਨਿਸ਼ਾਨਾ ਹਾਸਲ ਹੋ ਜਾਵੇਗਾ।
ਮਾਪਿਆਂ ਨੇ ਜੇਕਰ ਬੱਚਿਆਂ ਪਾਸੋਂ ਕੁਝ ਵੱਡੀ ਪ੍ਰਾਪਤੀ ਕਰਾਉਣੀ ਹੋਵੇ ਤਾਂ ਉਹ ਬੱਚੇ ਨੂੰ ਪਹਿਲਾਂ ਛੋਟਾ ਟਾਰਗੇਟ ਜਾਂ ਲਕਸ਼ ਦਿੰਦੇ ਹਨ ਅਤੇ ਉਸ ਛੋਟੇ ਲਕਸ਼ ਨੂੰ ਪੂਰੇ ਕਰਨ 'ਤੇ ਇਨਾਮ ਦੇ ਕੇ ਅਤੇ ਪਿਆਰ ਦਿਖਾ ਕੇ ਉਤਸ਼ਾਹਿਤ ਕਰਦੇ ਹਨ। ਇਸੇ ਤਰ੍ਹਾਂ ਹੀ 8 ਪਹਿਰ ਬੰਦਗੀ ਕਰਨ ਲਈ ਅਤੇ ਗਿਣਤੀ ਮਿਣਤੀ ਤੋਂ ਉੱਪਰ ਪਿਆਰ ਦੀ ਅਵਸਥਾ ਵਿੱਚ ਪਹੁੰਚਣ ਲਈ ਕਿਤਿਓਂ ਤਾਂ ਸ਼ੁਰੂ ਕਰਨਾ ਪਵੇਗਾ। ਟਾਰਗੇਟ ਰੱਖ ਕੇ ਗਿਣਤੀ ਨਾਲ ਪਾਠ ਵੀ ਤਾਂ ਹੀ ਕਰ ਹੁੰਦੇ ਹਨ ਜੇਕਰ ਮਨ ਵਿੱਚ ਪਿਆਰ ਹੋਵੇ, ਨਹੀਂ ਤਾਂ ਆਮ ਲੋਕਾਂ ਦਾ ਟਾਰਗੇਟ ਤਾਂ ਧਨ ਇਕੱਠਾ ਕਰਨ ਦਾ ਹੀ ਹੁੰਦਾ ਹੈ। ਇਹ ਵੀ ਇੱਕ ਪਿਆਰ ਦੀ ਹੀ ਅਵਸਥਾ ਹੈ। ਜਿਸ ਤਰੀਕੇ ਨਾਲ ਵੀ ਬੰਦਗੀ ਹੋ ਸਕੇ ਉਹ ਸਾਧਨ ਗੁਰੂ ਘਰ ਵਿੱਚ ਪ੍ਰਵਾਨ ਹੈ। ਸ਼ੰਕਾਵਾਦੀ ਸ਼ੰਕਾ ਉਠਾਉਂਦੇ ਹਨ ਕਿ ਮਾਲਾ ਨਹੀਂ ਫੇਰਨੀ ਚਾਹੀਦੀ ਜਾਂ ਗਿਣ ਕੇ ਪਾਠ ਨਹੀਂ ਕਰਨੇ ਚਾਹੀਦੇ। ਬਸ ਇੱਕ ਵਾਰੀ ਹੀ ਪਿਆਰ ਨਾਲ ਵਾਹਿਗੁਰੂ ਕਹਿ ਦਿਓ, ਇੰਨਾ ਹੀ ਬਹੁਤ ਹੈ। ਸਮਝ ਨਹੀਂ ਆਉਂਦੀ ਕਿ ਇਹ ਕਿੱਦਾਂ ਦਾ ਪਿਆਰ ਹੈ ਜੋ ਬਸ ਇੱਕੋ ਵਾਰੀ ਹੀ ਪਿਆਰੇ ਦਾ ਨਾਮ ਲਿਆ ਜਾਵੇ, ਉਸ ਤੋਂ ਬਾਅਦ ਬੰਦ ਕਰ ਦਿੱਤਾ ਜਾਵੇ। ਜੇਕਰ ਦੁਬਾਰਾ ਅਤੇ ਬਾਰ-ਬਾਰ ਪਿਆਰੇ ਦਾ ਨਾਂ ਪਿਆਰ ਨਾਲ, ਵਿਰਾਗ ਨਾਲ ਲਵਾਂਗੇ ਤਾਂ ਇਸ ਤਰ੍ਹਾਂ ਕਰਨ ਨਾਲ ਸਾਡਾ ਜਾਂ ਪੰਥ ਦਾ ਕੀ ਨੁਕਸਾਨ ਹੋ ਜਾਵੇਗਾ। ਉੱਦਾਂ ਵੀ ਤਾਂ ਆਪਾਂ ਸਾਰਾ ਦਿਨ ਕਿੰਨਾ ਚਿਰ ਫਾਲਤੂ ਬੋਲਦੇ ਰਹਿੰਦੇ ਹਾਂ ਅਤੇ ਜੇਕਰ ਕੁਝ ਸਮਾਂ ਪਿਆਰੇ ਦਾ ਨਾਂ ਬੋਲ ਕੇ ਲਵਾਂਗੇ ਤਾਂ ਕੀ ਸਮੱਸਿਆ ਹੈ। ਸ਼ੰਕਾਵਾਦੀ ਕਹਿੰਦੇ ਹਨ ਕਿ ਜਿਵੇਂ ਕਿ ਕੋਈ ਤੁਹਾਡਾ ਨਾਂ ਬਾਰ-ਬਾਰ ਲਈ ਜਾਵੇ ਤਾਂ ਤੁਸੀਂ ਖਿਝ ਜਾਵੋਗੇ, ਉਸੇ ਤਰ੍ਹਾਂ ਹੀ ਰੱਬ ਵੀ ਪਸੰਦ ਨਹੀਂ ਕਰਦਾ ਜੇਕਰ ਉਸ ਦਾ ਨਾਮ ਬਾਰ-ਬਾਰ ਲਿਆ ਜਾਵੇ। ਅਜੀਬ ਹੀ ਦਲੀਲ ਹੈ ਉਹਨਾਂ ਦੀ। ਸੋਚੋ ਕਿ ਜੇਕਰ ਕੋਈ ਬੱਚਾ ਜੰਗਲ ਵਿੱਚ ਜਾਂ ਕਿਸੇ ਉਜਾੜ ਵਿੱਚ ਮਾਪਿਆਂ ਤੋਂ ਅਲੱਗ ਹੋ ਜਾਵੇ ਤਾਂ ਕੀ ਉਹ ਬਾਰ-ਬਾਰ ਆਪਣੀ ਮਾਂ ਨੂੰ ਨਹੀਂ ਪੁਕਾਰੇਗਾ? ਕੀ ਉਸ ਦੇ ਇਸ ਸਮੇਂ ਬਾਰ-ਬਾਰ ਪੁਕਾਰਨ 'ਤੇ ਉਸ ਦੀ ਮਾਂ ਉਸ ਨਾਲ ਗੁੱਸੇ ਹੋ ਜਾਵੇਗੀ ਜਾਂ ਪਿਆਰ ਕਰੇਗੀ? ਅਸੀਂ ਵੀ ਤਾਂ ਆਪਣੇ ਪਿਤਾ ਸਿਰਜਣਹਾਰ ਵਾਹਿਗੁਰੂ ਤੋਂ ਵਿਛੜੇ ਹੋਏ ਹਾਂ ਅਤੇ ਇਸ ਸੰਸਾਰ ਰੂਪੀ ਮਹਾਂ ਉਦਿਆਨ ਭਾਵ ਜੰਗਲ ਵਿੱਚ ਫਸੇ ਹੋਏ ਹਾਂ। ਅਸੀਂ ਕਿਉਂ ਨਾ ਬਾਰ-ਬਾਰ ਉਸ ਨੂੰ ਰੋ-ਰੋ ਕੇ ਬੁਲਾਈਏ ਅਤੇ ਇਸ ਪ੍ਰਕਾਰ ਉਸ ਨੂੰ ਯਾਦ ਕਰੀਏ। ਜੇਕਰ ਕਿਸੇ ਅਬਲਾ ਨੂੰ ਬਦਮਾਸ਼ ਘੇਰ ਲੈਣ ਤਾਂ ਕੀ ਉਹ ਆਪਣੇ ਬਚਾਓ ਲਈ ਚੀਕ ਪੁਕਾਰ ਨਹੀਂ ਕਰਦੀ? ਕੀ ਉਹ ਉਸ 'ਤੇ ਚੀਕ ਪੁਕਾਰ ਕਰਨ ਕਰਕੇ ਕੋਈ ਉਸ ਨੂੰ ਮਾੜਾ ਕਹਿੰਦਾ ਹੈ? ਇਸੇ ਤਰ੍ਹਾਂ ਅਸੀਂ ਵੀ ਜੋ ਵਾਹਿਗੁਰੂ ਤੋਂ ਵਿਛੜ ਕੇ ਇਸ ਦੁਨੀਆ ਵਿੱਚ ਦੁੱਖ ਸਹਿ ਰਹੇ ਹਾਂ ਤਾਂ ਵਿਕਾਰਾਂ ਵੱਲੋਂ ਲਤਾੜੇ ਜਾ ਰਹੇ ਹਾਂ। ਅਸੀਂ ਕਿਉਂ ਨਾ ਆਪਣੇ ਬਚਾਓ ਲਈ ਅਕਾਲ ਪੁਰਖ ਨੂੰ ਪੁਕਾਰੀਏ? ਕਿਉਂ ਨਾ ਕੀਰਤਨ ਕਰਕੇ, ਪਾਠ ਕਰਕੇ ਅਤੇ ਉਸ ਦਾ ਨਾਮ ਜਪ ਕੇ ਉਸ ਨੂੰ ਪੁਕਾਰੀਏ ਤਾਂ ਕਿ ਸਾਡੀ ਬੰਦ ਖਲਾਸੀ ਹੋ ਸਕੇ। ਜੋ ਲੋਕ ਨੌਕਰੀਆਂ ਕਰਦੇ ਹਨ ਉਹ ਭਲੀ ਭਾਂਤ ਜਾਣਦੇ ਹਨ ਕਿ ਕੰਮਾਂ 'ਤੇ ਕੰਮ ਵਾਲਿਆਂ ਨੇ ਕੋਟੇ ਰੱਖੇ ਹੁੰਦੇ ਹਨ ਕਿ ਇੰਨਾ ਕੰਮ ਕਰਨਾ ਹੈ। ਜਿਵੇਂ ਕਿ ਮਜ਼ਦੂਰ ਵਾਸਤੇ ਹੁੰਦਾ ਹੈ ਕਿ ਉਸਨੇ ਇੰਨੇ ਪੁਰਜੇ ਬਣਾਉਣੇ ਹਨ, ਇੰਨੇ ਘੰਟੇ ਕੰਮ ਕਰਨਾ ਹੈ ਤਾਂ ਜਾ ਕੇ ਕਿਤੇ ਤਨਖਾਹ ਮਿਲਦੀ ਹੈ। ਉਦੋਂ ਤਾਂ ਸਾਡੇ ਸ਼ੰਕਾਵਾਦੀ ਵੀਰ ਕਦੇ ਨਹੀਂ ਕਹਿੰਦੇ ਕਿ ਕੰਮ ਵਾਲੇ ਗਲਤ ਕੰਮ ਕਰ ਰਹੇ ਹਨ। ਇਹ ਵੀਰ ਆਪ ਵੀ ਕੰਮਾਂ 'ਤੇ ਇਹ ਸਾਰੇ ਕੋਟੇ ਪੂਰੇ ਕਰਦੇ ਹਨ। ਪਰ ਪਤਾ ਨਹੀਂ ਕਿਉਂ ਜੇਕਰ ਗੁਰਸਿੱਖ ਵੀ ਆਪਣੀ ਨਿੱਜ ਜ਼ਿੰਦਗੀ ਵਿੱਚ ਪਾਠ ਜਾਂ ਸਿਮਰਨ ਦਾ ਲਕਸ਼ ਰੱਖ ਕੇ ਤੁਰਦਾ ਹੈ ਤਾਂ ਇਹ ਵੀਰ ਪਰੇਸ਼ਾਨ ਹੋ ਜਾਂਦੇ ਹਨ। ਗਿਣਤੀ ਮਿਣਤੀ ਤਾਂ ਅਕਾਲ ਪੁਰਖ ਦੀ ਕੁਦਰਤ ਵਿੱਚ ਸਾਰੇ ਪਾਸੇ ਹੈ। ਇੱਕ ਦਿਨ ਵਿੱਚ 24 ਘੰਟੇ ਹੀ ਹੁੰਦੇ ਹਨ, ਸਾਲ ਵਿੱਚ 365 ਕੁ ਦਿਨ ਹੁੰਦੇ ਹਨ। ਆਮ ਤੌਰ 'ਤੇ ਇਨਸਾਨਾਂ ਦੀਆਂ 2 ਲੱਤਾਂ ਜਾਂ 2 ਬਾਹਾਂ ਹੁੰਦੀਆਂ ਹਨ। ਚੰਦ ਨਾਲ ਸੰਬੰਧਿਤ ਮੱਸਿਆ ਅਤੇ ਪੁੰਨਿਆ ਨਿਯਤ ਦਿਨਾਂ ਬਾਅਦ ਆਉਂਦੀਆਂ ਹਨ। ਮਹੀਨਿਆਂ ਦੇ ਦਿਨ ਵੀ ਨਿਯਤ ਹਨ। ਜੂਨੀਆਂ 84 ਲੱਖ ਹਨ। ਸਵੇਰ ਦੇ ਨਿਤਨੇਮ ਦੀਆਂ ਬਾਣੀਆਂ 5 ਹਨ ਜੋ ਕਿ ਰੋਜ਼ ਪੜ੍ਹਨੀਆਂ ਹਨ ਅਤੇ ਉਹੀ ਪੜ੍ਹਨੀਆਂ ਹਨ, ਕੋਈ ਹੋਰ ਨਹੀਂ। ਕਕਾਰ 5 ਹੀ ਹਨ ਅਤੇ ਸਦਾ ਸਰੀਰ ਨਾਲ ਧਾਰਨ ਕਰਨੇ ਹਨ। ਗੱਲ ਕੀ ਗਿਣਤੀ ਮਿਣਤੀ ਤਾਂ ਅਕਾਲ ਪੁਰਖ ਦੀ ਕਾਇਨਾਤ ਵਿੱਚ ਸਾਰੇ ਪਾਸੇ ਹੀ ਹੈ ਅਤੇ ਇਹ ਡਿਸਿਪਲਨ ਦਾ ਸੂਚਕ ਹੈ। ਗਿਣਤੀ ਮਿਣਤੀ ਵਿੱਚ ਰਹਿਣ ਨਾਲ ਡਿਸਿਪਲਨ ਰਹਿੰਦਾ ਹੈ। ਸੋ ਪਹਿਲਾਂ ਪਹਿਲ ਗਿਣ ਕੇ ਜਾਂ ਲਕਸ਼ ਰੱਖ ਕੇ ਪਾਠ ਕਰਨੇ ਚਾਹੀਦੇ ਹਨ। ਹਾਂ, ਜਦੋਂ ਪਿਆਰ ਵਾਲੀ ਅਵਸਥਾ ਬਣ ਗਈ, ਜਦੋਂ ਜਲ ਮੀਨ ਵਾਲੀ ਜਾਂ ਚੰਦ ਚਕੋਰ ਵਾਲੀ ਜਾਂ ਅਮਲੀ ਅਮਲ ਵਾਲੀ ਜਾਂ ਨਾਗ ਮਣੀ ਵਾਲੀ ਜਾਂ ਗਊ ਬਛਰੇ ਵਾਲੀ ਜਾਂ ਚਾਤਰਿਕ ਬੂੰਦ ਵਾਲੀ ਜਾਂ ਮੋਰ ਮੇਘ ਵਾਲੀ ਜਾਂ ਨਾਰ ਪਤਾਰ ਵਾਲੀ ਅਵਸਥਾ ਬਣ ਗਈ ਤਾਂ ਫਿਰ ਕੋਈ ਲੋੜ ਨਹੀਂ ਗਿਣਤੀਆਂ ਮਿਣਤੀਆਂ ਵਿੱਚ ਪੈਣ ਦੀ। ਪਰ ਮੁੱਢਲੀ ਅਤੇ ਕਿਸ਼ੋਰੀ ਪ੍ਰੇਮ ਅਵਸਥਾ ਵਿੱਚ ਗਿਣ ਕੇ ਪਾਠ ਕਰਨੇ ਲਾਭਦਾਇਕ ਹਨ। ਅਸੀਂ ਨਿੱਜ ਤਜਰਬੇ ਤੋਂ ਦੱਸਦੇ ਹਾਂ ਕਿ ਜਦੋਂ ਪਾਠ ਦਾ ਕੋਈ ਨਿਸ਼ਾਨਾ ਨਾ ਹੋਵੇ ਤਾਂ ਬਹੁਤ ਥੋੜ੍ਹਾ ਪਾਠ ਹੁੰਦਾ ਹੈ, ਪਰ ਜਦੋਂ ਕੁਝ ਲਕਸ਼ ਹੋਵੇ ਤਾਂ ਕਈ ਪਾਠ ਹੋ ਜਾਂਦੇ ਹਨ। ਅਸੀਂ ਆਪਣਾ ਫਾਇਦਾ ਦੇਖਣਾ ਹੈ। ਜਿਸ ਵੀ ਤਰੀਕੇ ਨਾਲ ਜ਼ਿਆਦਾ ਪਾਠ ਸਿਮਰਨ ਹੁੰਦਾ ਹੈ ਉਹੀ ਤਰੀਕਾ ਅਪਣਾਉਣਾ ਹੈ। ਜੇਕਰ ਕਿਸੇ ਦਾ ਗਿਣਤੀ ਤੋਂ ਬਗੈਰ ਜ਼ਿਆਦਾ ਮਨ ਲੱਗਦਾ ਹੈ ਤਾਂ ਉਸ ਵਾਸਤੇ ਕੋਈ ਬੰਦਿਸ਼ ਨਹੀਂ ਹੈ ਕਿ ਉਹ ਜ਼ਰੂਰ ਹੀ ਗਿਣ ਕੇ ਪਾਠ ਕਰੇ। ਪਰ ਨਾਲ ਉਸ ਨੂੰ ਇਹ ਵੀ ਚਾਹੀਦਾ ਹੈ ਜੇਕਰ ਕੋਈ ਗਿਣ ਕੇ ਜਾਂ ਲਕਸ਼ ਰੱਖ ਕੇ ਪਾਠ ਕਰਦਾ ਹੈ ਤਾਂ ਐਵੇਂ ਹੀ ਬੇਲੋੜੀ ਆਲੋਚਨਾ ਕਰਕੇ ਸਿੱਖ ਪੰਥ ਵਿੱਚ ਮਾਹੌਲ ਖਰਾਬ ਨਾ ਕਰੇ। ਅਸੀਂ ਆਸ ਕਰਦੇ ਹਾਂ ਕਿ ਦੁਨੀਆ ਭਰ ਵਿੱਚ ਗੁਰਸਿੱਖ ਇੱਕ ਦੂਜੇ ਪ੍ਰਤੀ ਖਾਮ ਖਾ ਹੀ
ਬੇਲੋੜੀਆਂ ਗੱਲਾਂ ਕਾਰਨ ਖਿੱਚੋ ਤਾਣ ਪੈਦਾ ਨਹੀਂ ਕਰਨਗੇ। ਹਾਂ, ਜਿੱਥੇ ਗੁਰਮਤਿ ਦੇ ਅਸੂਲ ਦਾ ਪ੍ਰਹਾਰ ਹੋ ਰਿਹਾ ਹੋਵੇ ਤਾਂ ਬੇਸ਼ੱਕ ਆਪਣੀ ਆਵਾਜ਼ ਉਠਾਓ, ਪਰ ਛੋਟੀਆਂ-ਮੋਟੀਆਂ ਗੱਲਾਂ ਪਿੱਛੇ ਐਵੇਂ ਹੀ ਕਲੇਸ਼ ਪਾਈ ਰੱਖਣਾ ਸ਼ੋਭਨੀਕ ਗੱਲ ਨਹੀਂ ਹੈ। ਗੁਰੂ ਜੀ ਸਾਨੂੰ ਸਭ ਨੂੰ ਸਮਰਥ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।